ਕਿ ਮੀਂਹ ਦਾ ਛਰਾਟਾ ਜਿਹਾ ਚੰਗਾ ਪੈ ਗਿਆ ਸੀਗਾ, ਵਿਹੜੇ 'ਚ ਕਿਹੜਾ ਪਾਣੀ ਜਿਹਾ ਤੋਰਤਾ, ਅਤੇ ਉਹ ਤੋਂ ਬਾਅਦ ਧੁੱਪ ਨਿਕਲ ਆਈ ਆ ਫਿਰ, ਅਤੇ ਆਏ ਆਪਣੇ ਗੈਸ ਵਾਲੇ ਵੇਰਕਾ ਤੋਂ ਡਾਕਟਰ ਮਨਵੀਰ, ਅਤੇ ਕਰਦੇ ਹਾਂ ਗੱਲਬਾਤ ਇਹਨਾਂ ਨਾਲ ਜਿਹੜੀ ਆਪਣੀ ਗੈਸ ਪਹੁੰਚਦਾ ਸਿਲੰਡਰ 'ਚ। तीन कप चाह बना लेने के बस माड़ा जहा इतने नाली से गया हूँ पानी बस ठंडा हो गया इधर पीछे माता चलो किन्नी पै गई हूँ गैस हूँ 25-20 पै गई आम तो बाले बंदे कहते कहते बेल काले पैसे लेंदे गैस दे झूठ है कि सच है पैसे ही लेंदे हैगे जिहड़ा सीमन नहीं लेंदा खाड़े मीह फिर शुरू हो गया कल जानी पई जांदा वा रात थोड़ा ज्यादा पिंड भी खाड़े तो थोड़ा जहा पिया रात पर हूँ सुबह पिया वा अद्धा घंटा पहला आया से मेसी का फोन तो आ गए सी खाड़े फिर नाल आया सहज साहब हुणी तो झोना लाने लग गए थे तो हो गई 17 तरीक तो गिला पहला कर लिया जी 3 घंटे लाइट आँदी होंगी सी अपनी तो यह है अपना पूछा झोना तो बंदे है अपने को 10 क है तकरीबन तो आए कल ही यह तो बाकी मीह शुरू हो गया फिर तो इधर बाकी जिन्ना क कद्दू होया तो लाई जाते हैं मूहरे हजे होया नहीं गा गिला तो अज तो लाइट आनी सी बाकी लग जू पता भी लाइट चलती है कि नहीं क्योंकि हजे मोटर ते गए नहीं गए तो इधर हजे राह च ही खड़ गए थे तो सह साहब हूँ ही बैठे बिच गड्डी ते मीह काफ़ी तेज़ हो गया तो चलद मोटर ते उधर फिर जानी यह 3 किलिया का गेट हैगा वा तो उस चो 1 क्यारा हजे भरया नहीं गा लाइट मैं लगता चलती आ ते बंदे अपने देख सकते किन्ने ते गिने मैं भी नहीं है ते कल आए थे ये तो आ झोना लाता इन्होंने अज तो बाकी मोटर से देखते दे उधर भी 2 किले 2.5 किले भरे हुए थे भी कि लगे झोना देखते दे उधर तो पेंड हजे बंदे मिले नहीं आपां नूं ते वो भी बट्टा बुट्टा पाउण वाली तो मीह काफ़ी पै गया उत्थे ते हो सकता कही ना पाउणियां पैण बट्टा तो झड़ी जी दस दिया 2-3 दिन भी इदा ही रहूगा मीह किवें फिर नहाई तो नहीं करनी मीह च हम कि जाना तुसी फिर खाड़े तो आ गए आप गड्डी किवें तिलकदी आप ही यह मिट्टी बहुत आप चीकनी कह सकते हैं यह काली मिट्टी है पूरी गड्डी कर दी आप ही तिलकदी है यह तो उतो ये पूरी सख्त आ मिट्टी मतलब बिच रोड जो भी है ते पर मीह च गड्डिया बहुत औखा हो जाता क्योंकि गड्डिया के जो टायर होंगे इन्होंने होंगी गुड्डी छोटी तो वह फिर गारे च भर जाती है छेती तो जे अपना थोड़ी जी भी अणगहली कर दी तो गड्डी सज्जे खब्बे लह सकती है इतने हम स्लिप मार दी है पूरी तो कैमरे च यह जे महसूस घट हों स्टेयरिंग तो ज़्यादा पता लगता वा गड्डी आप ही टेढ़ी पीगी जी होंगी परमजीत होनी खड़े आ देखते हैं कौन कौन आ इतने मोटर से लाइट आ का जनरेटर चलाया हुआ वा क्योंकि खेत गिला सी पहला मैं हूँ पता नहीं गया कोले जाके पता लगना ट्रैक्टर तो दोनों इतने खड़े आ चिकड़ी जी काफ़ी आ गड्डी मोड़ के खड़ाती है बाई चांस मीह वध घट आ गया तो चल जू काम अपना तो बाकी जनरेटर चलता सोसायटी चो लाया सी जनरेटर हजे वेले जनरेटर अपना सोसायटी च 2 जनरेटर अपने तो मोटर चल रही है लाइट आया नहीं गा
ਆਉਣੀ ਆ ਨਿਰਵਿਘਨ। ਅੱਜ ਤੋਂ ਕਹਿੰਦੇ 8 ਘੰਟੇ ਚੱਲਣੀ ਆ ਲੇਟ, ਪਤਾ ਨਹੀਂ ਹੁਣ ਅੱਜ ਰਾਤ ਤੋਂ ਆਊਗੇ ਜਦੋਂ ਰਾਤ ਦੀ ਵਾਰੀ ਸੀਗੀ। ਰਾਤ 8:30 ਵਜੇ ਪਿੰਡ ਖਰਾਬ ਕਰਤੀ, ਘਰੇ ਤਾਂ ਦਿੱਤੇ ਨਹੀਂ ਹਜੇ, ਘਰਾਂ ਵਾਲੀ ਪਿੰਡ ਵੀ ਆਈ ਹੋਣੀ ਸੀ, ਇੱਥੇ ਆ ਗਈ ਘਰਾਂ ਆਉਣੀ ਆ, ਉੱਥੇ ਆਈ ਲਈ ਗਈ ਸਾਡੇ ਜਿਵੇਂ ਆ ਗਈ ਇੱਥੇ ਪਾਲੀ ਨੇ ਤਾਂ ਲਾਦਾ ਇਧਰ ਹੈ ਨਾ, ਤੇ ਮੋਬਾਰ ਲਾਦਾ ਨੇ ਆਲੂ ਆਲੂ ਵਾਲਾ ਲਾਦਾ ਹੋਣਾ 3.5 ਕਿੱਲੇ ਹੈ ਤੇ ਆਹ ਟਾਕੀ ਸਾਰੀ ਲਾਦੀ, ਆਹ ਆਲੂ ਵਾਲਾ ਲਾਦਾ ਨੇ ਇਹ ਬਾਕੀ ਰਾਤ ਦੀ ਵਾਰੀ ਸੀਗੀ ਮੋਟਰਾਂ ਦੀ ਘੰਟਾ ਕੁ ਚੱਲੀ ਆ ਰਾਜੂ ਕਹਿੰਦਾ, ਅਤੇ ਚੱਲਦਾ ਹੁਣ ਜਨਰੇਟਰ, ਅਤੇ ਇਹ ਆਪਣੀ ਹੈਗੀ 20 ਦੀ ਮੋਟਰ, ਅਤੇ ਉੱਧਰ ਵੀ 20 ਦੀ ਆ, ਅਤੇ ਜਿਹੜੀ 20 ਦੀ ਨਵੀਂ ਆ ਉਹਦਾ ਪਾਣੀ ਜ਼ਿਆਦਾ ਵਾ, ਇਹ ਵੀ ਬਲੂਗਾ ਦੀ ਹੋਈ ਆ, ਅਤੇ ਬਾਕੀ ਰੂਟਾਵੀਟਰ ਨਾਲ ਚੱਲਦਾ ਆਪਣਾ ਕੱਦੂ, ਅਤੇ ਬਾਕੀ ਪੈਲੀ ਹੁਣ ਗਿੱਲੀ ਹੋ ਗਈ ਆ ਪੂਰੀ, ਅਤੇ ਮੋਟਰਾਂ ਨੂੰ ਅਤੇ ਜਨਰੇਟਰ ਨੂੰ ਵੀ ਸਹਾਰਾ ਜਿਹਾ ਚਾਹੀਦਾ ਵਾ, ਅਤੇ ਚੱਕਰ ਕੀ ਪੈਂਦਾ ਜਨਰੇਟਰ ਦਾ ਵੀ ਜੇ ਨਾ ਲਾਈਏ ਅਤੇ ਬੰਦੇ ਫਿਰ ਭੱਜੂ ਭੱਜੂ ਕਰਦੇ ਆ, ਅਤੇ ਪੂਛੇ ਨੂੰ ਥੋੜ੍ਹਾ ਜਿਹਾ ਖਿੱਚ ਕੇ ਹੁੰਦਾ ਵਾ ਵੀ ਜਿੰਨੇ ਛੇਤੀ ਲੱਗ ਜੇ ਅਤੇ ਉਨੇ ਹੀ ਦਿਨ ਇਹਦੇ ਲੇਟ ਹੋਈ ਜਾਂਦੇ, ਮਤਲਬ ਜਿੰਨੇ ਇਸ ਤੋਂ ਬਾਅਦ ਹੁਣ 17 ਤੋਂ ਬਾਅਦ ਲੇਟ ਕਰਾਂਗੇ, ਅਤੇ ਜਿਹੜਾ ਇਹ ਪੂਛਾ ਲਾਉਣਾ ਆਪਾਂ ਇਹਦੇ 'ਚ ਗਾਂਹ ਜਾ ਕੇ ਵੱਢ ਕੇ ਆਪਾਂ ਆਲੂ ਲਾਉਣੇ ਆ, ਅਤੇ ਜੇ 25 ਤਰੀਕ ਤਾਂ ਵੀ ਪੂਛਾ ਲੱਗ ਜਾਵੇ ਅਤੇ ਤਾਂ ਵੀ ਆਲੂ ਉਹ 'ਚ ਲੱਗ ਜਾਣਗੇ, ਅਤੇ ਬਾਕੀ ਚਲੋ ਆਪੋ ਆਪਣਾ ਲੋਟ ਆ, ਅਤੇ ਜਿਹੜਾ ਪਿੰਡ ਲਾਉਣਾ ਆਪਾਂ ਉਹ 26 ਲਾਵਾਂਗੇ, ਅਤੇ ਹੋ ਸਕਦਾ ਉਹ 'ਚ ਵੀ 4-5 ਕਿੱਲੇ ਆਪਾਂ ਜਿਹੜੇ ਮੱਕੀ ਵਾਲੇ ਵਿਹਲੇ ਪਏ ਆ ਵੀ ਉਹ 'ਚ ਪੂਛਾ ਲਾ ਦਈਏ ਲੇਬਰਮੈਂਟ, ਅਤੇ ਜੇ ਤਾਂ 20 ਤਰੀਕ ਤੋਂ ਪਹਿਲਾਂ ਲੇਬਰ ਮਿਲ ਗਈ ਆਪਾਂ ਨੂੰ ਅਤੇ ਪੂਛਾ ਲਾ ਦੇਣਾ, ਨਹੀਂ ਤਾਂ ਫਿਰ 6-7 ਤਰੀਕ ਦਾ ਹੀ ਸਾਰਾ ਉਹੀ ਲਾਵਾਂਗੇ ਆਪਣਾ 26 ਝੋਨਾ। ਪੈਸਾ ਬਣਨ ਕਿ ਨਹੀਂ, ਪੈਸਾ ਹਲੇ ਕਿੱਥੇ, ਹਲੇ ਤਾਂ ਬਸ ਅੱਜ ਸਿਰਫ ਛੁੱਟੀ ਹੋਇਆ ਨਾ, ਲੈਟ ਦੀਆ ਨੀ ਅਬ ਆਜ ਸੇ ਬਾਅਦ ਛੁੱਟੀ ਹੋ ਜਾਏਗਾ, ਕਿਸਕਾ ਲਗਾਏਗਾ ਅਬ, ਕਿਸਕਾ ਛਡਾਇਆ ਹੈ ਪਾਣੀ ਔਰ ਬਸ ਕਹਿਣ ਵਾਲਾ ਹੀ ਹੈ ਤੈਨੂੰ, ਉਹ ਵੀ ਬੋਲੂ ਆ ਕੇ ਵਾਲਾ ਵੀ ਦੋ ਦਿਨ ਰੁਕ ਜਾ ਵੀ ਉਸਕਾ ਹੀ ਲਗਾ ਲਾ ਹੈ, ਇਹ ਕਿਹੜਾ ਪਾਇਆ ਤੇਰੇ ਹੁਣ, ਆਹ ਝੱਗਾ ਕਿਹੜਾ ਪਾਇਆ ਵਾ, ਟੈਂਕੀ ਕੋਲੋਂ ਪੈ ਗਿਆ ਪੂਰਾ, ਜਿੰਨਾ ਪਹਿਲੀ ਝੁੱਟ 'ਚ ਪੈ ਗਿਆ, ਜਾਣੀ ਸਟਾਰਟਿੰਗ ਵਧੀਆ ਕਰ ਗਿਆ ਆਪਦੀ, ਅਤੇ ਦਿਨ ਪੂਰਾ ਠੰਡਾ ਹੋ ਗਿਆ, ਅਤੇ ਪਰਸੋਂ ਦਾ ਮੌਸਮ ਠੰਡਾ ਪੂਰਾ, ਅਤੇ ਬਾਕੀ ਮੂੰਗੀ ਨੂੰ ਪਾਣੀ ਬੰਦ ਕਰਤਾ ਸੀਗਾ, ਫਿਰ 2-3 ਕਿਆਰੇ ਭਰ ਗਈ ਸੀ ਮੋਟਰ ਉੱਧਰ 3.5-4, ਅਤੇ ਉਦੋਂ ਬਾਅਦ ਕਰਤਾ ਬੰਦ ਫਿਰ, ਅਤੇ ਖਾੜੇ ਲੱਗ ਗਿਆ ਝੋਨਾ 5 ਕਿੱਲੇ ਤਕਰੀਬਨ, 6 ਕਿੱਲੇ ਲੱਗ ਗਿਆ ਅੱਜ, ਅਤੇ ਬਾਕੀ ਚੱਲੀ ਜਾਂਦਾ ਕੰਮ, ਅਤੇ ਬਾਕੀ ਪਿੰਡ ਵੀ ਛੱਡਦੇ ਹਾਂ ਪਾਣੀ, ਸ਼ਾਇਦ ਅੱਜ ਛੱਡ ਦਈਏ ਅਤੇ ਬੰਦੇ ਮਿਲ ਜਾਣਾ ਆਪਾਂ ਨੂੰ, ਅਤੇ ਪਹਿਲਾਂ ਸਕੀਮ ਹੈ ਨਹੀਂ ਸੀਗੀ, ਅਤੇ ਜਿਹੜੇ ਆਪਣੇ 4-5 ਕਿੱਲੇ ਆਪਣੇ ਅਚਾਰ ਵਾਲੇ ਆ ਇਹ 'ਚ ਪਾਣੀ ਛੱਡ ਦਿੰਦੇ, ਫਿਰ ਇਹ 'ਚ ਲਾਵਾਂਗੇ ਪੂਛਾ, ਅਤੇ ਕਿਉਂਕਿ ਪੂਛਾ ਫਿਰ ਗੇਤੇ ਗੇਤੇ ਜੀ ਚੱਲਦਾ ਵਾ, ਅਤੇ ਬਾਕੀ ਮੌਸਮ ਵੀ ਠੰਡਾ ਹੋ ਗਿਆ, ਅਤੇ ਲੇਬਰ 'ਤੇ ਵੀ ਥੋੜ੍ਹਾ ਜਿਹਾ ਕਾਸ਼ ਜਿਹਾ ਪੈਣ ਲੱਗ ਗਿਆ ਕਿਉਂਕਿ ਮੀਂਹ ਪੈਣ ਕਾਰਨ, ਫਿਰ ਜਿਹੜੇ ਲੇਟ ਵਾਲੇ ਹੁੰਦੇ ਉਹ ਵੀ ਫਿਰ ਪਹਿਲਾਂ ਲਾਉਣ ਦੀ ਸਕੀਮ ਕਰ ਲੈਂਦੇ ਆ, ਅਤੇ ਚਲੋ ਬਾਕੀ ਜਿਵੇਂ ਲੋਟ ਆ ਸਭ ਨੇ ਆਪੋ ਆਪਣਾ ਕਰਨਾ ਹੀ ਹੈ ਕੰਮ, ਅਤੇ ਚੱਲਦੇ ਆ ਫਿਰ ਖੇਤ ਨੂੰ, ਦੇਖਦੇ ਆ ਕੀ ਚੱਲਦਾ ਕੰਮ, ਅਤੇ ਮੌਸਮ ਵੈਸੇ ਪੂਰਾ ਠੰਡਾ ਹੋ ਗਿਆ ਵਾ ਮਾਹੌਲ, ਜਾਣੀ ਆਪਾਂ ਕਹਿੰਦੇ ਜਿਹੜਾ ਬੱਦਲ ਵਾਲਾ ਵਾ ਇਹ ਦੇਖਣ ਨੂੰ ਐਂ ਲੱਗਦਾ ਜਿਵੇਂ ਪਹਾੜਾ ਵਾਲਾ ਹੁੰਦਾ ਇਸ ਟਾਈਮ, ਅਤੇ ਦੇਖ ਸਕਦੇ ਹਾਂ ਗ੍ਰੀਨਰੀ ਬੈਕ ਸਾਈਡ 'ਤੇ, ਅਤੇ ਬਾਕੀ ਜਿੰਨੇ ਦਰੱਖਤ ਬੂਟੇ ਆ ਸਾਰੇ ਫਰੈਸ਼ ਹੋ ਗਏ ਆ, ਧੋਤੇ ਗਏ ਆ ਸਾਰੇ, ਅਤੇ ਗ੍ਰੀਨਰੀ ਉਹਦੇ ਕਰਕੇ ਵੀ ਥੋੜ੍ਹੀ ਜ਼ਿਆਦਾ ਲੱਗਦੀ ਆ, ਅਤੇ ਬਾਕੀ ਚੱਲਦੇ ਆ ਖੇਤ, ਫਿਰ ਮੌਸਮ ਠੰਡਾ ਪੂਰਾ ਅੱਜ, ਆ ਗਏ ਖੇਤ ਮਨੋਜ ਦੀ ਰੋਟੀ ਲੈ ਕੇ, ਅਤੇ ਤਿਆਰੀਆਂ ਵੀ ਇਹ ਚੱਲੀ ਜਾਂਦੀਆਂ, ਲਾਈਟ ਨਾ ਤਾਂ ਕੱਲ੍ਹ ਆਈ ਆ ਅਤੇ ਨਾ ਹੀ ਅੱਜ ਆਈ ਆ ਜੇ ਮੋਟਰਾਂ ਵਾਲੀ, ਅਤੇ ਮੀਂਹ ਵੈਸੇ ਪੈ ਗਿਆ
ਅਤੇ ਲੈਟ ਆਈ ਤਾਂ ਹੁਣ ਕੱਦੂ ਹੋਣਾ ਵਾ ਅਤੇ ਬਾਕੀ ਬੰਦੇ ਹੁਣ ਦੋ ਤਿੰਨਾਂ ਨਾਲ ਗੱਲ ਹੋਈ ਆ ਹਜੇ ਸਿਰੇ ਚੜ੍ਹੀ ਨਹੀਂ ਕਿਸੇ ਨਾਲ ਅਤੇ ਪਹਿਲਾਂ ਕਰਦੇ ਹਾਂ ਕੱਦੂ ਫਿਰ ਜਿਹੜੇ ਬੰਦੇ ਆ ਗਏ ਪਹਿਲਾਂ ਉਹਨਾਂ ਤੋਂ ਫਿਰ ਲਵਾ ਲਾਂਗੇ ਅਤੇ ਮੱਕੀ ਦੇਖ ਸਕਦੇ ਹਾਂ ਅਤੇ ਪਾਣੀ ਇਹਨੂੰ ਬੰਦ ਕਰਤਾ ਸੀਗਾ ਆਪਾਂ ਕਿਉਂਕਿ ਜਿਹੜੀ ਛੱਲੀ ਆ ਉਹ ਬਣ ਗਈ ਆ ਦੇਖਣ ਨੂੰ ਪਰਦੇ ਜੇ ਜਿਵੇਂ ਹਰੇ ਲੱਗਦੇ ਆ ਪਰ ਐਕਸੋ ਇਹ ਦੋ ਦਿਨ ਦੀ ਤਿੰਨ ਦਿਨ ਦੀ ਹੋ ਗਈ ਹੈ ਮੱਕੀ ਅੱਜ ਅਤੇ ਦਾਣੇ ਪੂਰੇ ਸਖਤ ਆ ਨੱਪੇ ਨਹੀਂ ਜਾਂਦੇ ਇਹ ਅਤੇ ਬਾਕੀ ਤਰੀਕ ਦਿੱਤੀ ਹੋਈ ਸੀ ਆਪਣੀ ਮਸ਼ੀਨ ਵਾਲੇ ਨੂੰ ਅਤੇ 23 ਤਰੀਕ ਨੂੰ ਆਪਾਂ ਵੱਢਣੀ ਸੀ ਇਹ ਅਤੇ ਬਾਕੀ ਹੁਣ ਮੈਨੂੰ ਲੱਗਦਾ ਮੀਂਹ ਕਰਕੇ ਥੋੜ੍ਹੇ ਦਿਨ ਹੁਣ ਰੋਕਣੀ ਪਊ ਅਤੇ ਟਾਂਡੇ ਦੇਖ ਸਕਦੇ ਹਾਂ ਪੂਰੇ ਹਰੇ ਪਏ ਆ ਅਤੇ ਛੱਲੀਆਂ ਚਿੱਟੀਆਂ ਹੋ ਗਈਆਂ ਅਤੇ ਜਾਣੀ ਆਪਾਂ ਪਕਾ ਕਹਿ ਸਕਦੇ ਹਾਂ ਮੱਕੀ ਦਾ ਪੂਰਾ ਵਧੀਆ ਇਹ 1844 ਆ ਅਤੇ ਉੱਧਰ ਜਿਹੜੀ ਲੀਮਾ ਗ੍ਰੀਨ ਉਹ ਇਹਦੇ ਨਾਲੋਂ ਵੀ ਥੋੜ੍ਹੇ ਜਿਹੇ ਟਾਂਡੇ ਹਰੇ ਆ ਅਤੇ ਮਤਲਬ ਇਹ ਨਹੀਂ ਹੈਗਾ ਵੀ ਮੱਚੀ ਜੀ ਨਹੀਂ ਹੈਗੀ ਅਤੇ 102 ਦਿਨ ਦੀ ਹੋ ਗਈ ਹੈ ਮੱਕੀ ਦੇਖ ਸਕਦੇ ਹਾਂ ਅਤੇ ਟਾਂਡੇ ਵਿੱਚ ਵਾਲੇ ਵੀ ਹਜੇ ਜਿਹੜੇ ਆ ਉਹ ਹਰੇ ਪਏ ਆ ਅਤੇ ਛੱਲੀਆਂ ਹੋ ਗਈਆਂ ਚਿੱਟੀਆਂ ਅਤੇ ਬਾਕੀ ਚੱਕਰ ਕੀ ਸੀਗਾ ਆਹ ਖੇਤ 'ਚ ਆਪਾਂ ਵੱਟਾਂ ਪਾਈਆਂ ਨੇ ਸੀਗੀਆਂ ਅਤੇ ਆਹ ਹਜੇ ਵਾਹੁਣ ਵਾਲਾ ਵਾ ਇੱਦਾਂ ਹੀ ਅਤੇ ਟਰੈਕਟਰ ਚਲਾ ਗਿਆ ਸੀ ਆਪਣਾ ਖਾੜੇ ਉਹਦੇ ਕਾਰਨ ਫਿਰ ਇਹ ਰਹਿ ਗਿਆ ਸੀਗਾ ਨਹੀਂ ਤਾਂ ਵਾਹ ਦੇਣਾ ਸੀਗਾ ਨਾਲ ਹੀ ਜੇ ਚਲੋ ਕੋਈ ਚੱਕਰ ਨਹੀਂਗਾ ਅਤੇ ਫਿਰ ਹੁਣ ਵੱਟਾਂ ਪਾਉਣ ਲੱਗੀਆਂ ਕਹੀ ਨਾ ਇਹ ਘੇਰੇ 'ਚ ਇੱਕ ਵੱਟ ਪੈਣੀ ਆ ਅਤੇ ਬਾਕੀ ਇੱਧਰ ਚੱਲ ਜਾਣਾ ਖੁੱਲ੍ਹਾ ਹੀ ਜਿਹੜਾ ਇੱਧਰਲਾ ਖੱਬੇ ਹੱਥ ਆ ਰੋਟੀ ਖਾ ਲੈਣੀ ਸੀ ਆਈ ਨਹੀਂ ਲੈਟ ਫਿਰ ਪਤਾ ਨਹੀਂ ਖਰਾਬ ਕਰਨਗੇ ਕੱਲ੍ਹ ਵੀ ਨਹੀਂ ਦਿੱਤੀ ਉੱਧਰ ਹੀ ਡਬਲ ਛੱਡ ਕੇ ਬਸ ਇਹ ਕੱਟੀ ਹੋਈ ਰਹਿਣੀ ਆ ਜਦੋਂ ਹੁਣ ਲੋੜ ਆ ਝੋਨੇ ਨੂੰ ਕਿਸੇ ਨੇ ਠੀਕ ਵੀ ਨਹੀਂ ਕਰਨੀ ਇਹ ਪਹਿਲਾਂ ਵਧੀਆ ਚੱਲੇ ਹੁਣ ਤਾਂ ਵਾਰੀ ਵਧੀਆ ਚੱਲੀ ਹੁਣ ਪਤਾ ਨਹੀਂ ਕੀ ਨੁਕਸ ਇਹਨਾਂ ਦਾ ਹੁਣ ਇਹ ਜਬ ਰਹਿਣਾ ਝੋਨੇ ਝੋਨੇ ਕੀ ਕਹਿੰਦਾ ਬਸ ਠੀਕ ਆ ਆਹ ਤਾਂ ਇੱਥੇ ਨੇੜੇ ਕਰ ਲੈਣਾ ਸੀਗਾ ਇੰਨੇ ਦੂਰ ਲਿਆਉਣ ਦੀ ਲੋੜ ਨਹੀਂ ਜੀ ਇੱਥੇ ਨੱਕਾ ਲਾ ਲੈਣਾ ਇਹਦੇ ਤਾਂ ਆਪਾਂ ਕਿਉਂਕਿ ਅਸਲੀ ਤਾਂ ਪਾਣੀ ਇੱਧਰ ਹੀ ਚੱਲਣਾ ਆਹ ਠੀਕ ਆ ਨਹਿਰੀ ਭਰਾਂ ਦੀ ਹੋਰ ਕਰ ਲੈਂਦਾ ਖੁੱਲ੍ਹੀ ਉਹ ਤਾਂ ਚੱਲ ਜਾਓ ਥੋੜ੍ਹੀ ਜਿਹੀ ਹੋਰ ਗਾਓ ਜਾਊਗੀ ਗਾਂਹ ਵੱਟ ਆਪਣੀ ਇਹ ਸੈਂਟਰ ਕਰ ਲੈਣਾ ਵਾ ਉਹ ਤਾਂ ਇਹਦਾ ਵਿਚਾਲੇ ਬਸ ਬਹੁਤ ਚੱਲ ਜਾਣੀਆਂ ਵੱਟ ਸਹੀ ਆ ਇੰਨੀ ਬਸ ਉਹ ਵੀ ਆਉਂਦਾ ਕੋਈ ਨਾ ਦੁਪਹਿਰ ਤਾਂ ਮੈਂ ਕਿਹਾ ਲਾ ਦੂ ਉਹ ਵੀ ਜਿਹੜਾ ਲੱਗ ਜੂਗੀ ਫਿਰ ਬਾਕੀ ਮੱਕੀ ਦੇਖ ਸਕਦੇ ਆਪਣੀਆਂ ਹੈਗੇ ਆ ਲੀਮਾ ਗ੍ਰੀਨ ਅਤੇ ਇਹ ਸਾਰੀ ਲੀਮਾ ਗ੍ਰੀਨ ਹੀ ਆ ਅਤੇ ਇਹ ਆ ਗਈ ਆਪਣੀ 1844 ਅਤੇ ਇਹਦੇ ਨਾਲੋਂ ਹਰੇ ਬਾਈ ਉਹ 'ਚ ਜ਼ਿਆਦਾ ਥੋੜ੍ਹੀ ਜੀ ਜਿਵੇਂ ਉਹ ਪਰਲਾ ਆਪਣਾ 2.5 ਕਿੱਲਿਆਂ ਦਾ ਘੇਰਾ ਵਾ ਅਤੇ ਇਹ 'ਚ ਥੱਲੜੇ 'ਚ ਹਜੇ ਪਸੀਨਾ ਦਿਖਾਉਂਦੇ ਆ ਪੀਲੇ ਜੇ ਪਰ ਇਹਦੇ ਨਾਲੋਂ ਫਿਰ ਵੀ ਜ਼ਿਆਦਾ ਹਰੇ ਬਾਈ ਆ ਖੇਤ ਨਾਲੋਂ ਆ ਮੂਹਰਲੇ ਗੇੜ ਜੇ ਹਜੇ ਹਰੇ ਲੱਗਦੇ ਆ ਪਰ ਜਿਹੜੇ ਉਹ ਪਿਛਲੇ ਆ ਉਹ ਥੋੜ੍ਹੇ ਜਿਹੇ ਸੁੱਕੇ ਆ ਇਹ ਹੈਗੀ 1844 ਆਪਣੀ ਬਾਕੀ ਹੁਣ ਗੁਆਢੀ 'ਚ ਪਤਾ ਲੱਗੂਗਾ ਅੱਡੋ ਅੱਡੀ ਭਰਾਵਾਂਗੇ ਝਾੜ ਪਤਾ ਲੱਗੂਗਾ ਕਿਉਂਕਿ ਆਪਣੇ ਕੋਲ ਸਵਾ ਕੇ ਕਿੰਨਾ ਇਹਦਾ 1844 ਦਾ ਹੈਗਾ ਵਾ ਮਕਾਮ ਆ ਬਾਕੀ ਉੱਧਰ ਹੈਗਾ ਲੀਮਾ ਗ੍ਰੀਨ ਦਾ 3 ਕਿੱਲੇ ਉਹ ਆ ਅਤੇ ਪ੍ਰੋਪਰ ਪਤਾ ਲੱਗੂਗਾ ਝਾੜ ਕਿੰਨਾ ਵਾ ਆਪਣਾ ਬਾਕੀ ਦੇਖਦੇ ਹਾਂ ਜਿਵੇਂ ਮੂੰਹ 'ਤੇ ਆਪਾਂ ਕਹਿ ਦਿੰਦੇ ਹਾਂ ਵੀ ਛੱਲੀ ਦੇ ਵੀ ਸੁੰਡੀ ਖਰਾਬ ਕਰਦੀ ਆ ਅਤੇ ਜ਼ਿਆਦਾ ਨੁਕਸਾਨ ਨਹੀਂ ਹੁੰਦਾ ਉਹਦਾ ਇਹ ਹਰ ਸਾਲ ਮਾੜਾ ਮੋਟਾ ਇਹ ਖਾਂਦੀ ਹੋਈ ਆ ਸੁੰਡੀ ਅਤੇ ਜਿਵੇਂ ਹੁਣ ਆਹ ਛੱਲੀ ਦੇਖ ਸਕਦੇ ਆ ਅਤੇ ਇੱਥੋਂ ਇਹ ਖਾਧੀ ਹੋਈ ਆ ਗੋਲੇ ਆ ਖਾਧਾ ਹੋਇਆ ਪਰ ਇੰਨੇ ਕੁ ਦਾਣੇ ਫਿਰ ਵੀ ਇਹ ਖਾਲੀ 19-21 ਇਹ ਰਹਿੰਦੇ ਹੀ ਹੁੰਦੇ ਆ ਗਰਮੀ ਸਰਦੀ ਕਰਕੇ ਅਤੇ ਬਾਕੀ ਛੱਲੀ ਪੂਰੀ ਸਹੀ ਆ ਅਤੇ 1844 ਦੀ ਛੱਲੀ ਆ ਅਤੇ ਦੇਖ ਸਕਦੇ ਹਾਂ ਇਹਦਾ ਗੁੱਲ ਗੱਲ ਕਿੱਦਾਂ ਵਾ ਅਤੇ ਸਾਈਜ਼ ਕੀ ਹੈ ਇਹਦਾ ਅਤੇ ਇੱਕ ਸਾਰ ਆ ਮੱਕੀ ਸਾਰੀ ਇਹ ਕਿਉਂਕਿ ਆਲੂ ਵਾਲੇ 'ਚ ਲੱਗੀ ਕਰਕੇ ਪੂਰਾ ਟਾਈਮ ਲੈ ਜਾਂਦੀਆਂ ਛੱਲੀਆਂ ਪੱਕਣ ਨੂੰ ਵੀ ਅਤੇ ਬਾਕੀ ਆਪਾਂ ਦਿਨ ਹੋਰ ਦੇ ਦੇਣੇ ਇਹਨੂੰ ਹੁਣ ਕਿਉਂਕਿ ਖੇਤ ਗਿੱਲਾ ਹੋ ਗਿਆ ਥੱਲਿਓ ਅਤੇ ਨਹੀਂ ਤਾਂ ਮਸ਼ੀਨ ਵਾਲੇ ਨੂੰ ਕਿਹਾ ਹੋਇਆ ਸੀ ਆਪਾਂ ਨੂੰ ਅਤੇ ਮੌਸਮ ਕਿਉਂਕਿ ਠੰਡਾ ਹੀ ਆ ਹਜੇ ਹੁਣ 2-3 ਦਿਨ ਦੱਸਿਆ ਹੋਇਆ ਬਦਲਵਾਈ ਜੀ ਅਤੇ ਆ ਗਈ ਲੀਮਾ ਗ੍ਰੀਨ ਲੀਮਾ ਗ੍ਰੀਨ ਦੀ ਦੇਖ ਸਕਦੇ ਹਾਂ ਹਰਿਆਈ ਹੈ ਜਿਹੜੀ ਟਾਂਡਿਆਂ ਦੀ ਅਤੇ ਪੂਰੇ ਹਰੇ ਪਏ ਆ ਟਾਂਡੇ ਅਤੇ ਛੱਲੀਆਂ ਪੱਕ ਗਈਆਂ ਬਿਲਕੁਲ ਅਤੇ ਇੱਧਰ ਵੀ ਦੇਖ ਸਕਦੇ ਹਾਂ ਛੱਲੀਆਂ ਪੱਕ ਗਈਆਂ ਪਰ ਟਾਂਡੇ ਹਰੇ ਆ ਬਿਲਕੁਲ ਅਤੇ ਇਹਦੀ ਹਾਈਟ ਥੋੜ੍ਹੀ ਜਿਹੀ ਘੱਟ ਆ ਇਹਦੇ ਨਾਲੋਂ ਅਤੇ ਖੇਤ ਵੀ ਨੀਵਾਂ ਥੋੜ੍ਹਾ ਜਿਹਾ ਇਹ ਇੱਧਰਲੇ ਨਾਲੋਂ
ਤੇ ਇਹਦੀ ਹਾਈਟ ਦੇਖ ਸਕਦੇ ਆ ਪੂਰੀ ਹੈ ਨਾ। ਤੇ ਛੱਲੀ ਦੇਖ ਲੈਂਦੇ ਬਾਹਰੋਂ ਹੀ ਕਿਉਂਕਿ ਖੇਤ ਵਿੱਚ ਹੈਗਾ ਗਿੱਲਾ ਥੋੜਾ ਜਿਹਾ। ਇਹਦੀ ਛੱਲੀ ਦਾ ਰੰਗ ਥੋੜਾ ਜਿਹਾ ਦਾਣਿਆਂ ਦਾ ਚਿੱਟਾ ਜਿਹਾ ਲੱਗਦਾ ਦੇਖਣ ਨੂੰ, ਚਿੱਟਾ ਜਿਹਾ ਵਾ ਦਾਣਾ ਇਹਦਾ, ਪੂਰਾ ਲਾਲੀ ਚ ਨਹੀਂ ਹੈਗਾ। ਤੇ ਬਾਕੀ ਵਿੱਚ ਸਿਰੇ ਵਾਲਿਆਂ 'ਚ ਜਿਵੇਂ ਡੈਂਟ ਜਿਹਾ ਹੁੰਦਾ ਨਾ ਪਿਆ ਇੱਦਾਂ ਵਾ, ਕਿਉਂਕਿ ਜਿਹੜੇ ਸਿਰੇ ਵਾਲੇ ਆ ਸਿਆੜ ਥੋੜ੍ਹੇ ਜਿਹੇ ਉੱਚੇ ਹੁੰਦੇ ਆ, ਅਤੇ ਇਹ ਜਿਹੜਾ ਡੈਂਟ ਆ ਇਹ ਪਾਣੀ ਦੇ ਕਾਰਨ ਪਿਆ ਹੋਇਆ ਵਾ। ਜੇ ਆਪਾਂ ਪਾਣੀ ਪਹਿਲਾਂ ਬੰਦ ਕਰ ਦਾਂਗੇ ਨਾ ਤਾਂ ਇਹ ਪ੍ਰੋਬਲਮ ਆਊਗੀ, ਦੇਖ ਸਕਦੇ ਹਾਂ। ਪਰ ਵਿੱਚੋਂ ਠੀਕ ਹੋਣਗੇ ਇਹ, ਕਿਉਂਕਿ ਜਿਹੜਾ ਵੱਟ ਵਾਲਾ ਵਾ ਇਹ 'ਚ ਪ੍ਰੋਬਲਮ ਆ ਜਾਂਦੀ ਆ। ਪਰ ਜ਼ਿਆਦਾਤਰ ਇਹ ਸਟੇਜ 'ਤੇ ਬਾਹਲੇ ਮੱਕੀ ਨੂੰ ਪਕਾਉਂਦੇ ਆ ਪਾਣੀ ਬੰਦ ਕਰਕੇ, ਵੀ ਆਪਦੇ ਹਿਸਾਬ ਨਾਲ ਪਾਣੀ ਬੰਦ ਕਰ ਲੈਣਾ, ਫਿਰ ਬਾਅਦ 'ਚ ਕਹਿ ਦਿੰਦੇ ਝਾੜ ਘੱਟ ਗਿਆ। ਅਤੇ ਬਾਕੀ ਜਿਹੜੀ ਵਿੱਚ ਵਾਲੀ ਮੱਕੀ ਆ ਉਹ ਸਹੀ ਹੋਣੀ ਆ। ਅਤੇ ਬਾਕੀ ਦਿਖਾਉਣਾ ਜੀ ਤੁਹਾਨੂੰ ਟਾਂਡਾ ਇਹਦਾ, ਵੀ ਕਿੰਨੀ ਇਹ 'ਚ ਹਰੇਵਾਈ ਹੈਗੀ ਆ ਪੂਰੀ ਆ, ਹਜੇ ਵੀ ਜਿਵੇਂ ਅਚਾਰ ਪਾਉਣ ਵਾਲੀ ਕੰਡੀਸ਼ਨ ਹੁੰਦੀ ਆ, ਅਤੇ ਲੱਗੀ ਇੱਕੋ ਦਿਨ ਨਹੀਂ ਸੀ ਇਹ। ਅਤੇ ਦੇਖ ਸਕਦੇ ਹਾਂ ਟਾਂਡੇ ਵਿੱਚੋਂ ਵੀ ਪੂਰੇ ਹਰੇ ਪਏ ਆ ਇਹਦੇ, ਲੀਮਾ ਗ੍ਰੀਨ ਦੇ। ਅਤੇ ਬਾਕੀ ਹੁਣ ਝਾੜ 'ਚ ਪਤਾ ਲੱਗੂ ਇਹ ਕਿੰਨਾ ਕੁ ਝਾੜ ਦਿੰਦੀ ਆ। ਅਤੇ ਇਹ ਖੇਤ ਆਪਣੇ ਵਿਹਲੇ ਹੋ ਗਏ ਆ 1844 ਵਾਲੇ, ਛਿਪ ਗਿਆ ਅਤੇ ਵੱਟ ਬਣ ਗਈ ਆ, ਥੋੜ੍ਹੀ ਜਿਹੀ ਰਹਿ ਗਈ ਆ, 5-4 ਕਰਮਾ 6 ਕਰਮਾ ਰਹਿ ਗਈ ਹੁਣੇ ਤਕਰੀਬਨ। ਅਤੇ ਬਾਕੀ ਲਾਈਟ ਆਈ ਨਹੀਂ ਗਈ ਹਜੇ ਵੀ, ਘੇਰਾ ਚੈੱਕ ਜੀ ਕਰ ਲਈ ਇਹਨਾਂ ਨੇ, ਅੱਧਾ ਪੌਣਾ ਘੰਟਾ ਲਾਈਟ ਚਲਾਈ। ਅਤੇ ਬਾਕੀ ਆਪਣਾ ਆਹ ਘੇਰਾ ਭਰਿਆ ਜਾਣਾ ਵਾ ਅਸਲੀ ਸਹੀ ਤੌਰ 'ਤੇ, ਜੇ ਰਾਤ ਨੂੰ 12 ਵਜੇ ਲਾਈਟ ਆਈ ਇਹ 'ਚ ਦੋਨੇ ਚੱਲਣੀਆਂ ਮੋਟਰਾਂ। ਅਤੇ ਬਾਕੀ ਚਲੋ ਲੱਗੂ ਪਤਾ ਹੁਣ ਕੱਲ੍ਹ ਨੂੰ। ਅਤੇ ਬੰਦੇ ਆਪਾਂ ਨੂੰ ਮਿਲ ਗਏ ਸੀਗੇ, ਦੋ ਦਿਨ ਹੈਗਾ ਕੱਲ੍ਹ ਦਾ ਦਿਨ ਅਤੇ ਪਰਸੋਂ ਦਾ ਦਿਨ ਆਪਣੇ ਕੋਲ ਕੱਦੂ ਕਰਨ ਨੂੰ, ਅਤੇ ਉਦੋਂ ਬਾਅਦ ਫਿਰ ਲਾਵਾਂਗੇ ਝੋਨਾ ਇਕੱਠਾ ਹੀ। 5 ਕਿੱਲਿਆਂ ਦਾ ਗੇੜ ਬਣਨਾ ਆਪਣਾ ਇਹ ਪੂਛੇ ਦਾ, ਅਤੇ ਬਾਕੀ ਮੱਕੀ ਵਾਲਾ ਤਾਂ ਫਿਰ ਹੋਲੰਘਾਰੇ ਨਾਲ ਲੱਗਣਾ ਐਂਡ 'ਤੇ, ਜਦੋਂ ਬੰਦੇ ਪਿੰਡ ਨੂੰ ਜਾਣ ਵਾਲੇ ਹੋਣਗੇ ਉਦੋਂ ਨੂੰ ਤਕਰੀਬਨ ਆਲੇ ਦੁਆਲੇ ਸਾਰਾ ਕੰਮ ਖਤਮ ਹੋ ਜਾਣਾ।